ਨਾ ਭਾਈ ਗੱਲ ਸੁਣ ਮੇਰੀ, ਜੇ ਦੀਪ ਤੇਰਾ ਜੀਜਾ ਤਾਂ ਪੁੱਤ ਵੀ ਤਾਂ ਉਹ ਸਾਡਾ ਹੀ ਆ ਨਾ, ਸਾਡਾ ਉਹ ਕੁਛ ਨਹੀਂ ਲੱਗਦਾ। ਉਹ ਮਾਸੀ ਸਾਰਾ ਕੁਝ ਤੁਹਾਡਾ ਹੀ ਲੱਗਦਾ, ਜੇ ਨਹੀਂ ਤੁਹਾਡੀ ਅੱਖ 'ਚ ਰੜਕਦਾ ਨਾ ਤਾਂ ਅਸੀਂ ਉਹਦੇ ਪਿੰਡ ਵਗ ਜਾਣਾ। ਉਹ ਮਾਂ ਤੂੰ ਟਾਲਜਾ ਕਰਕੇ ਸਿੱਟਾ ਲੜਾਈ ਤੋਂ, ਮੇਰੀ ਮਾਂ ਕੀ ਸੋਚੂ ਭਲਾ। ਸ਼ਾਬਾਸ਼ ਪੁੱਤ ਸ਼ਾਬਾਸ਼, ਆ ਜੰਮਣ ਵਾਲੀ ਤਾਂ ਤੇਰੀ ਮਾਂ ਨਾ ਲੱਗੀ, ਉਹ ਕੱਲ ਦੀ ਆਈ ਤੇਰੀ ਮਾਂ ਬਣ ਗਈ ਨਾ, ਮੈਂ ਕੀ ਤੇਰੇ ਗੋਲੀ ਮਾਰਤੀ ਨਾ। ਫੇਰ ਕੀ ਹੋ ਗਿਆ ਜੇ ਜੰਮ ਤਾਂ, ਤੂੰ ਕੁਛ ਲੈਦਾ ਜੰਮਿਆ, ਸਾਰੀ ਦੁਨੀਆ ਜੰਮਦੀ ਆ। ਉਹ ਤੂੰ ਚੁੱਪ ਕਰਕੇ ਟਾਈਮ ਪਾਸ ਕਰ ਲੈ, ਨਾਲੇ ਜਿਹੜੇ ਦੋ ਟੁੱਕ ਮਿਲਦੇ ਨੇ ਆਰਾਮ ਨਾਲ ਖਾ ਲੈ, ਨਹੀਂ ਇਹਨਾਂ ਤੋਂ ਵੀ ਜਾਵੇਂਗੀ। ਉਹ ਗੱਲ ਸੁਣ ਓਏ ਸ਼ਾਬਾਸ਼, ਤੇਰੇ ਸ਼ਾਬਾਸ਼, ਇਹਨੂੰ ਤਾਂ ਤੂੰ ਦੁੱਧ ਪੀ ਜਾਣਾ, ਇਹਨਾਂ ਨੂੰ ਤੂੰ ਪਾਣੀ ਵੀ ਨਹੀਂ ਪੁੱਛਦਾ, ਨਾ ਇਹ ਤੇਰੇ ਮਾਂ ਬਾਪ ਨਹੀਂ ਹੈਗੇ। ਤੂੰ ਸਹੀ ਕਿਹਾ ਪੁੱਤ, ਜਿੱਦਣ ਦੀ ਕਲੇਸ਼ਣ ਆ ਆਈ ਹੈ ਨਾ ਸਾਡੇ ਘਰ 'ਚ, ਉਦਣ ਦਾ ਸਾਡਾ ਘਰ ਬਰਬਾਦ ਹੋ ਗਿਆ। ਮੇਰੇ ਨੂੰਹ ਪੁੱਤ ਵੀ ਮੇਰੇ ਨੂੰਹ ਪੁੱਤ ਨਹੀਂ ਰਹੇ ਹੈਗੇ। ਤੂੰ ਨਿਕਲ ਜਾ ਕਲੇਸ਼ਣ ਮੇਰੇ ਘਰੋਂ, ਦਫਾ ਹੋ ਜਾ ਇੱਥੋਂ, ਮੇਰਾ ਘਰ ਬਰਬਾਦ ਕਰਤਾ ਜਿੱਦੇ ਨੇ ਤੂੰ ਆਈ ਹੈਗੀ। ਨਾ ਐਂ ਕਿਵੇਂ ਨਿਕਲ ਜਾ, ਵੱਧ ਘੱਟ ਬੋਲਣ ਦੀ ਕੋਈ ਲੋੜ ਨਹੀਂ, ਮੈਥੋਂ ਬੁਰਾ ਕੋਈ ਨਹੀਂ, ਮੈਂ ਮੇਰੀ ਮਾਂ ਨੂੰ ਜਿੱਥੇ ਮਰਜ਼ੀ ਰੱਖਾਂ ਚਾਹੇ ਨਾ ਰੱਖਾਂ। ਉਹ ਇੱਥੇ ਨਹੀਂ ਰਹਿ ਸਕਦੀ ਫਿਰ। ਹਾਂ ਉਹ ਤਾਂ ਇੱਥੇ ਹੀ ਰਹੂਗੀ, ਕਰ ਲੈ ਜਿਹੜਾ ਕੁਛ ਤੇ ਫਿਰ ਹੁੰਦਾ ਗਾ। ਓਏ ਤੇਰੇ ਮੂੰਹ 'ਚ ਜ਼ੁਬਾਨ ਨਹੀਂ ਹੈਗੀ, ਆਹ ਕਿਵੇਂ ਲੱਗੀ ਪਈ ਆ ਚਬਰ ਚਬਰ ਤੇਰੀ ਮਾਂ ਨਾਲ ਬੋਲਣ, ਰੋਕ ਨਹੀਂ ਸਕਦਾ ਤੈਨੂੰ। ਗੱਲ ਸੁਣ ਲੈ ਮੇਰੀ, ਜੇ ਤੈਨੂੰ ਇੰਨਾ ਹੀ ਦੱਸ ਆਉਂਦਾ ਨਾ ਇਹਨਾਂ ਤੇ, ਤਾਂ ਲੈ ਜਾ ਆਪਦੇ ਘਰੇ, ਕਰ ਲਈ ਸੇਵਾ, ਤੈਨੂੰ ਵੀ ਲੱਗ ਜੂ ਪਤਾ ਇਹਨਾਂ ਬਾਰੇ। ਨਹੀਂ ਜ਼ਿਆਦੇ ਨਾ ਤੂੰ ਬਕਵਾਸ ਕਰ, ਨਾ ਤੂੰ ਨਾ ਆਪਦੀ ਮਾਂ ਨੂੰ ਕਿਸੇ ਗੁਆਂਢੀਆਂ ਦੇ ਘਰੇ ਛੱਡ ਕੇ ਆਈ। ਕਿਉਂ ਮੈਂ ਕਿਉਂ ਛੱਡਾਂ ਆਪਦੀ ਮਾਂ ਨੂੰ ਗੁਆਂਢੀਆਂ ਦੇ ਘਰੇ, ਜਦ ਮੈਂ ਹੈਗੀ ਚੰਗੀ ਭਲੀ, ਇਹ ਤਾਂ ਇੱਥੇ ਰਹੂ, ਉਹ ਵੀ ਤੁਹਾਡੀ ਹਿੱਕ ਦੇ ਵਿੱਚ ਗੋਡਾ ਦੇ ਕੇ। ਉਹ ਮੇਰੀ ਗੱਲ ਸੁਣ, ਐ ਨਹੀਂ ਸਰਦਾ, ਪੰਚਾਇਤ ਇਕੱਠੀ ਕਰਨੀ ਪਊਗੀ, ਚੱਲ ਆ। ਨਾ ਮੈਨੂੰ ਇਹ ਦੱਸੋ ਆ ਫੋਨ 'ਚ ਕੀ ਰੱਖਿਆ ਤੁਹਾਡਾ, ਜਦ ਮਰਜ਼ੀ ਦੇਖ ਲਓ ਹੱਥ 'ਚ ਹੀ ਰੱਖ ਦਿਓ ਫੋਨ। ਉਹ ਹੋਰ ਕੀ ਕਰਾਂ ਯਾਰ, ਹੋਰ ਕੰਮ ਆ ਮੈਨੂੰ ਕੋਈ, ਪਹਿਲਾਂ ਤਾਂ ਹੈਗਾ। ਸਤਿ ਸ਼੍ਰੀ ਅਕਾਲ ਬਣੇ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ। ਪਰਵੀਨੇ ਇੱਕ ਪਰੌਣੇ ਲਈ ਕੰਮ ਦਾ ਪਤਾ ਕੀਤਾ ਸੀ ਇਹਨਾਂ ਨੇ। ਅੱਛਾ ਕਿਹੜਾ ਕੰਮ ਹੈ ਵੀਰੇ? ਬਣੇ ਰੇਤੇ ਵਾਇਰੀ ਦੀ ਦੁਕਾਨ ਆ ਅੱਡੇ ਦੇ ਨਵੀਂ ਕਰੀ ਹੈਗੀ। ਅੱਛਾ ਅੱਛਾ, ਫਿਰ ਤਾਂ ਬਹੁਤ ਵਧੀਆ ਵੀਰੇ, ਕੋਈ ਗੱਲ ਨਹੀਂ, ਲੱਗ ਜਾਣਗੇ ਇਹ ਕੰਮ ਤੇ। ਨਾ ਕਿ ਮੈਂ ਲੱਗ ਜਾਵਾਂ ਇੱਥੇ ਕੰਮ ਤੇ, ਇਸ ਪਿੰਡ ਦਾ ਪਰੌਣਾ ਮੈਂ, ਇੱਥੇ ਕੰਮ ਕਰਦਾ ਸੋਹਣਾ ਲੱਗੂਗਾ ਮੈਂ। ਕਿਉਂ ਫੇਰ ਕੀ ਹੋ ਗਿਆ, ਆਪਾਂ ਨੂੰ ਤਾਂ ਕੰਮੇ ਚਾਹੀਦਾ, ਜਿੱਥੇ ਮਰਜ਼ੀ ਕਰਨਾ ਪਵੇ। ਮੈਂ ਮੂੰਹ ਨਹੀਂ ਕਰਦਾ ਇੱਥੇ ਕੰਮ। ਕੋਈ ਨਾ ਪੁੱਤ, ਫੇਰ ਕੀ ਹੋ ਗਿਆ, ਪਰੌਣਾ ਤਾਂ ਕੰਮ ਕਰਨ ਦਾ ਕੋਈ ਮਿਹਣਾ ਥੋੜੀ ਹੁੰਦਾ ਆ। ਨਾ ਫਿਰ ਸਹੁਰੇ ਘਰ ਕੰਮ ਕਰੂੰਗਾ ਮੈਂ। ਪੁੱਤ ਕੋਈ ਗੱਲ ਨਹੀਂ, ਨਾਲੇ ਤਾਂ ਟਾਈਮ ਪਾਸ ਹੋ ਜਾਊਗਾ, ਨਾਲੇ ਕੰਮ ਕਰਦਾ ਬੰਦਾ ਚੰਗਾ ਲੱਗਦਾ, ਵਿਹਲਾ ਬਹਿ ਕੇ ਗੁਜ਼ਾਰਾ ਨਹੀਂ ਹੋਣਾ। ਟਾਈਮ ਪਾਸ ਮੈਂ ਮੇਰੇ ਇੱਥੇ ਵਧੀਆ ਹੋ ਜਾਂਦਾ, ਆ ਹੈਗਾ ਮੇਰੇ ਕੋਲ ਫੋਨ, ਨੈਟ ਜੀ ਚੱਲਦਾ ਮੇਰੇ ਕੋਲ ਵਾਧੂ ਚੀ। ਮੇਰੀ ਗੱਲ ਸੁਣੋ, ਸਹੀ ਤਾਂ ਕਹਿੰਦੀ ਆ ਮਾਂ, ਕਿੰਨਾ ਕੁ ਟਾਈਮ ਵਿਹਲੇ ਬੈਠੇ ਰਹੋਗੇ, ਨਾਲੇ ਹੁਣ ਕਿੰਨੀ ਮਹਿੰਗਾਈ ਹੋ ਰਹੀ ਹੈਗੀ, ਇੰਨਾ ਖਰਚਾ ਕਰਨਾ ਕਿਤੇ ਸੌਖਾ ਪਿਆਗਾ। ਮੇਰੀ ਗੱਲ ਸੁਣ ਲੈ, ਮੈਂ ਇੱਥੇ ਨਹੀਂ ਕੰਮ ਹੁੰਦਾ, ਮੈਂ ਤਾਂ ਵਿਹਲਾ ਬੈ ਕੇ ਖਾਊਂ। ਤੁਸੀਂ ਇਸ ਪਿੰਡ 'ਚ ਨਹੀਂ ਕੰਮ ਕਰਨਾ ਤਾਂ ਨਾ ਕਰੋ, ਜਿੱਥੇ ਪਹਿਲਾਂ ਕੰਮ ਕਰਦੇ ਸੀ ਫਿਰ ਉੱਥੇ ਪਤਾ ਕਰ ਲਓ। ਲੈ ਤੂੰ ਜੰਮੀ ਕਮਾਲ ਕਰਦੀ ਯਾਰ, ਪਤਾ ਕਿੰਨੀ ਦੂਰ ਦਾ ਸਫ਼ਰ ਆ, ਉੱਥੇ ਨੂੰ ਆਉਣਾ ਜਾਣੀ ਮਾਰ ਜਾ ਕਰੂਗਾ। ਨਾ ਫਿਰ ਮੈਨੂੰ ਇਹ ਦੱਸੋ, ਵਿਹਲੇ ਬੈਠ ਕੇ ਤੁਹਾਡਾ ਕਿੰਨਾ ਕੁ ਚਿਰ ਟਾਈਮ ਪਾਸ ਹੋਊਗਾ? ਤਾਈ ਪਹਿਲਾਂ ਤੁਸੀਂ ਘਰੇ ਸਲਾਹਤਾ ਕਰ ਲੈਣੀ ਸੀ, ਜੇ ਇਹਨਾਂ ਨੇ ਕੰਮ 'ਤੇ ਨਹੀਂ ਲੱਗਣਾ ਸੀ ਤਾਂ ਤੁਸੀਂ ਮੈਨੂੰ ਕਿਉਂ ਕਿਹਾ ਸੀ? ਉਹਨਾਂ ਨੂੰ ਮੈਂ ਹੁਣ ਕੀ ਜਵਾਬ ਦੇਵਾਂ? ਨਾ ਪੁੱਤ ਕੰਮ ਤਾਂ ਕਰੂਗਾ, ਕਰਨਾ ਕਿਉਂ ਨਹੀਂ ਆ, ਨਾਲੇ ਪੁੱਤ ਵਿਹਲੇ ਬਹਿ ਕੇ ਕਿੰਨਾ ਕੁ ਚਿਰ ਸਰੂਗਾ, ਕੰਮ ਤਾਂ ਕਰਨਾ ਹੀ ਪਊਗਾ, ਵਿਹਲਿਆਂ ਨੂੰ ਕਿੰਨਾ ਕੁ ਚਿਰ ਖਵਾ ਲਾਂਗੇ ਅਸੀਂ? ਕੋਈ ਨਾ ਮਾਂ, ਲੱਗ ਜੂਗਾ ਕੰਮ 'ਤੇ, ਹੁਣੇ ਦੱਸ ਕਿੱਥੋਂ ਚੱਲ ਜੇ ਇਹ। ਨਾ ਪੁੱਤ ਮਸਾਂ ਤਾਂ ਉਹਨੇ ਕੰਮ ਲੱਭ ਕੇ ਦਿੱਤਾ, ਹੁਣ ਜੇ ਕੰਮ ਲੱਭਿਆ ਤਾਂ ਤੁਸੀਂ ਨਖਰੇ ਮਾਰਦੇ ਹੋ, ਕੰਮ ਕਿਤੇ ਭਾਲੇ ਪਏ ਆ, ਕੰਮ ਲੱਭਿਆ ਨਹੀਂ ਲੱਭਦੇ ਹੈਗੇ, ਜੇ ਹੁਣ ਲੱਭਤਾ ਤੇ ਕਰ ਲੈ, ਕੋਈ ਗੱਲ ਨਹੀਂ। ਬਸ ਵੀ ਕਰ ਮਾਂ ਹੁਣ, ਕੋਈ ਗੱਲ ਨਹੀਂ, ਬੱਬੂ ਬਾਈ ਅਸੀਂ ਸਲਾਹ ਕਰਕੇ ਦੱਸ ਦਾਂਗੇ ਤੈਨੂੰ। ਠੀਕ ਹੈ ਭੈਣੇ, ਸਲਾਹ ਕਰਕੇ ਦੱਸ ਦੇ। ਹਾਂ ਬਾਈ। ਚੰਗਾ ਭੈਣੇ, ਚੰਗਾ, ਚੱਲ ਕੋਈ ਨਾ ਪੁੱਤ ਕਰ ਲਓ ਸਲਾਹ। ਨਾ ਗੱਲ ਸੁਣੋ ਮੇਰੀ,
ਮੌਜ ਨਾਲ ਚੱਕ ਕੇ ਜਵਾਬ ਦੇਤਾ। ਮਸਾ ਤਾਂ ਕੰਮ ਮਿਲਿਆ ਸੀ, ਕਰ ਲੈਂਦੇ ਤੁਸੀਂ। ਉਹ ਮੈਂ ਕਿਤੇ ਹੋਰ ਕਰ ਲੂੰਗਾ ਯਾਰ, ਪਰ ਤੁਹਾਡੇ ਪਿੰਡ 'ਚ ਨਹੀਂ ਕਰਦਾ। ਉਹ ਤਾਂ ਠੀਕ ਆ, ਪਰ ਮਾੜਾ ਮੋਟਾ ਦਿਮਾਗ ਤੋਂ ਸੋਚੋ, ਕਿੰਨਾ ਕੁ ਟਾਈਮ ਪਹਿਲੇ ਬੈਠ ਕੇ ਸਰੂਗਾ ਆਪਣਾ, ਨਾਲੇ ਇੱਥੇ ਕੌਣ ਆ ਕਮਾਉਣ ਵਾਲਾ ਜੇ ਦੇਖਿਆ ਜਾਵੇ। ਜਿੱਥੇ ਮਰਜ਼ੀ ਕਰੋ, ਪਰ ਕੰਮ ਤਾਂ ਕਰਨਾ ਹੀ ਪਊਗਾ। ਚੱਲ ਦੇਖ ਲਾਂਗੇ ਯਾਰ, ਹਜੇ ਵੀ ਕਹਿੰਦੇ ਦੇਖ ਲਾਂਗੇ। ਮੈਂ ਤੁਹਾਨੂੰ ਕਹਿ ਤਾ ਨਾ, ਕਰਨਾ ਤਾਂ ਮਤਲਬ ਕਰਨਾ। ਚਲੋ ਦੇਖਾਂਗੇ, ਤੂੰ ਐਂ ਕਰ, ਘੁੱਟ ਚਾਹ ਦੀ ਬਣਾ ਕੇ ਲਿਆ ਭੱਜ ਕੇ। ਲਿਆ ਦੇ ਚਾਹ ਬਣਾ ਕੇ। ਆ ਲਓ ਜੀ ਚਾਹ ਪੀ ਲਓ। ਤੁਹਾਨੂੰ ਕਹਿ ਰਹੀ ਹਾਂ ਮੈਂ, ਚਾਹ ਪੀ ਲਓ। ਕਿੱਧਰ ਤੇ ਆਉਣਾ ਤੁਹਾਡਾ, ਕੀ ਸੋਚੀ ਜਾਂਦੇ ਹੋ? ਕੁਛ ਨਹੀਂ ਯਾਰ। ਕੁਛ ਤਾਂ ਸੋਚ ਰਹੇ ਹੋ, ਕੀ ਸੋਚ ਰਹੇ ਹੋ ਦੱਸੋ ਮੈਨੂੰ। ਉਹ ਮੈਂ ਤਾਂ ਮਾਂ ਬਾਰੇ ਸੋਚ ਰਿਹਾ ਸੀ ਯਾਰ, ਮਾਂ ਦੀ ਵਧੀਆ ਗੱਲ ਨਹੀਂ ਹੈਗੀ ਯਾਰ। ਕਿਹੜੀ ਗੱਲ? ਉਹ ਯਾਰ ਪੁੱਛ ਤਾਂ ਰਹੀ ਹਾਂ, ਜਿਵੇਂ ਤੈਨੂੰ ਕੁਛ ਗੱਲ ਦਾ ਪਤਾ ਨਹੀਂ ਹੁੰਦਾ। ਅੱਛਾ, ਫੇਰ ਕੀ ਹੋ ਗਿਆ? ਉਹ ਐਵੇਂ ਦੀ ਗੱਲ ਨਹੀਂ ਪਰਵੀਨ, ਤੇਰੇ ਸਾਹਮਣੇ ਮਾਂ ਉੱਥੇ ਕਿੰਨੇ ਦਿਨ ਲਾਈ, ਮੈਂ ਕਦੇ ਮੱਥੇ ਵੱਟ ਨਹੀਂ ਪਾਏ, ਇਹਨੇ ਕਰਕੇ ਮੈਂ ਆਪਣੇ ਮਾਂ ਬਾਪ ਨਾਲ ਵੀ ਬੁਰਾ ਪੈ ਗਿਆ। ਹੁਣ ਜੇ ਇੱਥੇ 10 ਦਿਨ ਨਾਲ ਮੈਂ ਰਹਿ ਗਿਆ ਤਾਂ ਇਹਨਾਂ ਨੂੰ ਮੈਂ ਬੋਝ ਲੱਗਣ ਲੱਗ ਗਿਆ। ਗੱਲ ਬੋਝ ਦੀ ਨਹੀਂ ਹੈਗੀ ਜੀ, ਦੇਖੋ ਹੁਣ ਉਹ ਸਿਆਣੇ ਹੋ ਗਏ, ਉਹਨਾਂ ਨੇ ਬਹੁਤ ਕੰਮ ਕੀਤਾ, ਇਸ ਕਰਕੇ ਉਹ ਆਪਾਂ ਨੂੰ ਕਹਿੰਦੇ ਨੇ ਵੀ ਇਹ ਵੀ ਕੰਮ ਕਰਨ, ਉਹ ਵਿਹਲੇ ਬੈਠਿਆਂ ਨੂੰ ਚੰਗਾ ਨਹੀਂ ਸਮਝਦੇ ਹੈਗੇ। ਹੁਣ ਪ੍ਰਵੀਨ ਤੂੰ ਦੱਸ, ਮੈਂ ਇੱਥੇ ਕੰਮ ਕਰ ਤਾਂ ਸੋਹਣਾ ਲੱਗੂੰਗਾ? ਭਾਈ ਆਓ ਖੇਤ ਚੱਲੀਏ, ਹਰਾ ਵੱਢ ਕੇ ਲਿਆਵਾਂਗੇ। ਜੈਸੇ ਤੂੰ ਜਮੀ ਕਮਾਲ ਕਰਦਾ ਯਾਰ, ਮੈਂ ਥੋੜਾ ਨੌਕਰ ਥੋੜੀ ਲੱਗਿਆ ਵੀ ਹਰਾ ਵੜਾ ਕੇ ਲਿਆਵਾਂ ਮੈਂ। ਉਹ ਗੱਲ ਨੌਕਰ ਵਾਲੀ ਨਹੀਂ ਹੈਗੀ, ਮੈਂ ਤਾਂ ਸੋਚਿਆ ਤੁਸੀਂ ਵਿਹਲੇ ਬੈਠੇ ਹੋ, ਚੱਲ ਖੇਤ ਬਾਗ ਚੱਲਦੇ ਆ, ਦੋਨੇ ਰਲ ਕੇ ਵੱਢ ਲਾਂਗੇ। ਠੀਕ ਕਹਿ ਰਿਹਾ ਜੱਸਾ, ਤੁਸੀਂ ਚੱਲ ਜਾਓ ਨਾ ਨਾਲ, ਨਾਲੇ ਮਾਂ ਦਾ ਮਾਣ ਰਹਿ ਜਾਊਗਾ। ਆਹੋ ਅੱਗੇ ਵਗ ਜਾ, ਤੂੰ ਤਾਂ ਆਪੇ ਹੀ ਚਾਹੁੰਦੀ ਆ ਕਿ ਮੈਂ ਥੋੜਾ ਨੌਕਰ ਬਣ ਕੇ ਕੰਮ ਕਰਾਂ। ਮੇਰਾ ਉਹ ਮਤਲਬ ਨਹੀਂ ਹੈਗਾ, ਤੁਸੀਂ ਤਾਂ ਹੋਰ ਹੀ ਪੁੱਠੇ ਪਾਸੇ ਲੈ ਜਾਇਆ ਕਰੋ ਗੱਲ, ਤੁਹਾਨੂੰ ਪਤਾ ਨਾ ਚੰਗਾ ਭਲਾ ਮਾਂ ਦਾ, ਉਹ ਹੁਣ ਜੀ ਖਾਮ ਖਾ ਮੂੰਹ ਫੜਾ ਕੇ ਬੈਠ ਜੂਗੀ, ਨਾਲੇ ਕਿੱਡੀ ਕੁ ਵੱਡੀ ਗੱਲ ਆ, ਅੱਧੇ ਘੰਟੇ 'ਚ ਹੁਣ ਜਾ ਕੇ ਵੱਡੇ ਆਉਂਗੇ ਤੁਸੀਂ। ਮੇਰੀ ਗੱਲ ਮੰਨੋ, ਜਾ ਆਓ, ਕਾਹਦੇ ਪਿੱਛੇ ਕਹਾਉਂਦੇ ਹੋ? ਚੱਲ ਠੀਕ ਆ ਯਾਰ, ਤੂੰ ਚੱਲ ਆਉਣਾ। ਮੈਂ ਤਾਂ ਕਹਿੰਦੀ ਮੇਰੇ ਨਾਲ ਹੀ ਬਾਗ ਚੱਲਦੇ। ਉਹ ਕੋਈ ਨਾ ਯਾਰ, ਤੂੰ ਚੱਲ ਮੈਂ ਆਉਣਾ ਬਸ। ਚੱਲ ਠੀਕ ਹੈ। ਨਾ ਆ ਗਿਆ ਤੂੰ, ਯਾਦ ਆ ਗਈ ਤੈਨੂੰ ਸਾਡੀ? ਹੁਣ ਨਾਲੇ ਆਪਦੀ ਮਾਂ ਨੂੰ ਉੱਥੇ ਛੱਡਿਆ ਆ, ਜੀ ਲੱਗ ਜੂ ਉਹਦਾ ਹੁਣ ਤੇਰੇ ਬਿਨਾ। ਮਾਂ ਮੈਨੂੰ ਮਾਫ ਕਰ ਦੋ, ਹੁਣ ਮੈਨੂੰ ਸਮਝ ਆਈ ਆ, ਜੋ ਜੰਮਣ ਵਾਲੀ ਮਾਂ ਨਾ ਉਹ ਹੋਰ ਕੋਈ ਨਹੀਂ ਬਣ ਸਕਦੀ। ਨਾ ਉਦੋਂ ਤਾਂ ਤੈਨੂੰ ਜੰਮਣ ਵਾਲੀ ਦਿਸੀ ਨਾ, ਚੱਕ ਕੇ ਮੂੰਹ ਤੁਰ ਗਿਆ ਉਹਦੇ ਮਗਰ ਲੱਗ ਕੇ, ਸਾਡੇ ਵੱਲ ਭੋਰਾ ਵੀ ਨਾ ਸੋਚਿਆ ਤੈਂ। ਨਾ ਉਦੋਂ ਹੀ ਤੈਨੂੰ ਦਿਸੀ ਜੰਮਣ ਵਾਲੀ ਮਾਂ, ਹੁਣ ਤੈਨੂੰ ਯਾਦ ਇਹ ਜਾਂਦਾ ਹੈਗਾ, ਨਿਕਲ ਜਾ ਤੂੰ। ਕਿਤੇ ਨਹੀਂ ਜਾਣਾ ਪੁੱਤ, ਚੱਲ ਅੰਦਰ। ਮਸਾਂ ਤਾਂ ਮੇਰਾ ਪੁੱਤ ਘਰੇ ਆਇਆ, ਤੁਸੀਂ ਇਹਨੂੰ ਬਾਹਰ ਕੱਢਦੇ ਹੋ, ਫੇਰ ਕੀ ਹੋ ਗਿਆ? ਜਵਾਕਾਂ ਤੋਂ ਗਲਤੀਆਂ ਹੋ ਜਾਂਦੀਆਂ ਨੇ, ਇਹਦਾ ਮਤਲਬ ਇਹ ਥੋੜੀ ਆ ਵੀ ਉਹਨੂੰ ਘਰੋਂ ਹੀ ਕੱਢ ਦੋ। ਨਾ ਹੁਣ ਤੈਨੂੰ ਜਾਏ ਦਿਸਿਆ ਤੇਰਾ ਪੁੱਤ, ਜੇ ਤੈਨੂੰ ਛੱਡ ਕੇ ਗਿਆ ਤੇ ਉਦੋਂ ਤੈਨੂੰ ਦਿੰਦਾ ਤੀ ਇਹਨੂੰ। ਕੋਈ ਨਾ ਕੋਈ ਨਾ, ਦਿਸ ਗਿਆ ਮੈਨੂੰ ਹੁਣ, ਮੈਂ ਨਹੀਂ ਹੁਣ ਮੇਰੇ ਪੁੱਤ ਨੂੰ ਇੱਕ ਵਾਰ ਖੋਲਿਆ ਦੁਬਾਰਾ ਨਹੀਂ ਮੈਂ ਖੋ ਸਕਦੀ। ਚੱਲ ਪੁੱਤ ਤੂੰ ਅੰਦਰ ਚੱਲ, ਚੱਲ ਕੇ ਪਾਣੀ ਧਾਣੀ ਪੀ। ਮਾਂ ਰੋਟੀ ਬਣਾ ਲਾ। ਨਾ ਪੁੱਤ ਉਹਨਾਂ ਨੂੰ ਆ ਲੈਣ ਦੇ, ਖੇਤ ਚੋਂ ਕੱਖ ਲੈਣ ਗਏ ਜੱਸ ਹੁਣੀ, ਫਿਰ ਬਣਾ ਲਈ ਇਕੱਠੀ ਖਾ ਲਾਂਗੇ। ਅੱਛਾ ਲੈ ਆਏਗੇ ਵੀਰੇ, ਰੋਟੀ ਲਿਆਵਾਂ? ਉਹ ਰੋਟੀ ਵੀ ਲਈ, ਆਹ ਦੇਖ ਲੈ, ਇਕੱਲਾ ਜਾਣਾ ਕੱਖ ਵੱਢ ਕੇ ਲੈ, ਉਹ ਆਈ ਨਹੀਂ ਦੀਪ।
ਮੈਨੂੰ ਕਹਿੰਦਾ ਤੇਰੇ ਪਿੱਛੇ ਪਿੱਛੇ ਆਉਣਾ, ਪਤਾ ਨਹੀਂ ਕਿੱਧਰ ਭੱਗ ਗਿਆ। ਕੀ ਗੱਲ, ਤੁਹਾਡੇ ਲਈ ਗਏ ਹੀ ਨਹੀਂ ਉਹ? ਉਹ ਭੈਣੇ ਜੇ ਮੇਰੇ ਕੋਲੇ ਗਿਆ ਹੁੰਦਾ ਤਾਂ ਮੈਨੂੰ ਇੰਨਾ ਕਵੇਲਾ ਕਿਆ ਹੁੰਦਾ? ਤੂੰ ਆਪ ਸੋਚ, ਖੇਤ ਗਏ ਬੰਦੇ ਨੂੰ ਨਾ ਟਾਈਮ ਲੱਗ ਹੀ ਜਾਂਦਾ, ਕਦੇ ਇੱਧਰ ਗੇੜਾ ਮਾਰ, ਕਦੇ ਉੱਧਰ ਗੇੜਾ ਮਾਰ। ਉਹ ਤਾਂ ਠੀਕ ਹੈ ਵੀਰੇ, ਪਰ ਉਹ ਤਾਂ ਉਹਦੀ ਚੱਲ ਗਿਆ ਸੀ ਤੁਹਾਡੇ ਮਗਰੀ। ਕਹਿੰਦਾ ਮੈਂ ਜਿਸੇ ਕੋਲੇ ਜਾ ਰਿਹਾ ਹਾਂਗਾ। ਉਹਨੇ ਤੈਨੂੰ ਦੱਸ ਕੇ ਨਹੀਂ ਗਿਆ ਕੁਛ? ਮਾਂ ਉਹੀ ਤਾਂ ਦੱਸ ਰਹੀ ਹਾਂ ਮੈਂ, ਮੈਨੂੰ ਕਹਿੰਦਾ ਮੈਂ ਜਿਸੇ ਨਾਲ ਜਾਣਾ ਖੇਤ। ਉਹ ਮੈਨੂੰ ਕੀ ਪਤਾ ਹੈਗਾ ਕਿੱਥੇ ਗਿਆ ਹੋਊਗਾ। ਪੁੱਤ ਫੋਨ ਕਰਕੇ ਪੁੱਛ ਲਾ, ਕੁੜੇ ਤੈਨੂੰ ਤਾਂ ਪੁੱਤ ਦੱਸ ਕੇ ਗਿਆ ਹੋਊਗਾ ਕਿੱਥੇ ਗਿਆ। ਮਾਂ ਮੈਨੂੰ ਤਾਂ ਉਹ ਐਂ ਕਹਿ ਕੇ ਗਿਆ ਸੀ ਵੀ ਮੈਂ ਜੱਸੇ ਕੋਲੇ ਜਾਣਾ ਖੇਤ। ਕੁੜੇ ਇਹੋ ਜਿਹੀ ਕਿਹੜੀ ਗੱਲ ਹੋ ਗਈ, ਬਿਨਾ ਪੁੱਛੇ ਘਰੋਂ ਤੁਰ ਗਿਆ। ਐਵੇਂ ਦੀ ਤਾਂ ਕੋਈ ਗੱਲ ਨਹੀਂ ਹੋਈ ਹੈਗੀ, ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਕਿ ਗੱਲ ਕੀ ਹੋਈ ਆ। ਮੈਨੂੰ ਸਭ ਪਤਾ, ਉਹ ਇੱਥੋਂ ਕੰਮ ਕਰਨ ਦਾ ਮਾਰਾ ਪਿੰਡ ਚਲੇ ਗਿਆ ਆਪਣੇ, ਉਹਨੂੰ ਕੰਮ ਕਰਨਾ ਔਖਾ ਲੱਗਦਾ ਇੱਥੇ। ਤੂੰ ਸਹੀ ਕਰੀ ਆ ਮਾਂ, ਮੈਂ ਵੀ ਅੱਜ ਜਦੋਂ ਸਵੇਰੇ ਉਹਨੂੰ ਕਿਹਾ ਵੀ ਹਰਾ ਵੜ ਕੇ ਲਈਏ ਤਾਂ ਮੈਨੂੰ ਵੀ ਇਹੀ ਕਿਹਾ ਸੀ, ਕਹਿੰਦਾ ਮੈਂ ਤੁਹਾਡਾ ਨੌਕਰ ਨਹੀਂ ਲੱਗਿਆ ਜਿਹੜਾ ਤੇਰੇ ਨਾਲ ਕੰਮ ਕਰਾਈ ਜਾਵਾਂ। ਮੈਨੂੰ ਤਾਂ ਇਹੀ ਲੱਗਦਾ ਵੀ ਪਿੰਡ ਹੀ ਵੱਗ ਗਿਆ ਹੁਣ। ਜਾਊਗਾ ਹੀ ਬਈ, ਜੇ ਤੁਸੀਂ ਤਾਂ ਸਾਰੀ ਦਿਹਾੜੀ ਉਹਨੂੰ ਤੁੰਨੀ ਰੱਖਦੇ ਸੀਗੇ, ਬੋਲੀ ਜਾਂਦੇ ਸੀਗੇ ਹਰ ਵਕਤ ਹੀ। ਨਾ ਭੈਣੇ ਜੀ, ਤੁੰਨਣ ਵਾਲੀ ਕਿਹੜੀ ਗੱਲ ਹੈ, ਹੁਣ ਕੰਮ ਤਾਂ ਕਰਨਾ ਹੀ ਪਊਗਾ। ਤੂੰ ਹੀ ਆਪ ਹੀ ਦੱਸ ਕਿੰਨਾ ਕੁ ਟਾਈਮ ਅਸੀਂ ਉਹਨੂੰ ਵਿਹਲੇ ਨੂੰ ਖਵਾ ਆਉਂਦੇ ਘਰੇ ਬਿਠਾ ਕੇ। ਅੱਛਾ ਵੀਰੇ, ਆਪਦੀਆਂ ਭੁੱਲ ਗਏ ਤੁਸੀਂ, ਉਹ ਨਹੀਂ ਖਵਾਉਂਦਾ ਸੀ ਤੁਹਾਨੂੰ, ਉਹਨੇ ਤਾਂ ਕਦੇ ਕਿਹਾ ਨਹੀਂ। ਨਾ ਸਾਡੀ ਤਾਂ ਮਜਬੂਰੀ ਸੀ, ਉਹ ਤਾਂ ਚੰਗਾ ਭਲਾ ਨਾ ਕੰਮ ਕਰ ਸਕਦਾ। ਚੱਲ ਚੰਗਾ ਮਾਂ, ਠੀਕ ਆ, ਆ ਬੰਨੇ ਤੁਹਾਡੇ ਮੂਹਰੇ ਹੱਥ। ਆ ਕੁੜੀ ਦਾ ਨਾ ਜਮਾਂ ਹੀ ਸਰਿਆ ਪਿਆ, ਕੁਛ ਨਹੀਂ ਬੋਲਣ ਦਿੰਦੀ ਉਹਦੇ ਬਾਰੇ। ਜਾ ਪੁੱਤ ਰੋਟੀ ਖਾ ਲਾ। ਕੁੜੀਏ ਰੋਟੀ ਵੀ ਦੇ ਵੀਰ ਨੂੰ ਜਾ ਕੇ। ਕਮਾਲ ਕਰਦੇ ਤੁਸੀਂ ਵੀ, ਜਮਾਂ ਹੀ ਹੈ। ਉਹਨੂੰ ਫੋਨ ਲਾ ਕੇ ਤਾਂ ਕੀ ਪੁੱਛਣਾ ਸੀ ਵੀ ਕਿੱਥੇ ਹੈ ਕਿੱਥੇ ਨਾ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਤੁਹਾਨੂੰ ਰੋਟੀਆਂ ਕਿਵੇਂ ਚੰਗੀਆਂ ਲੱਗਦੀਆਂ ਨੇਗੀਆਂ। ਨਾ ਉਹਦੇ ਚੱਕਰਾਂ 'ਚ ਫਿਰ ਹੁਣ ਭੁੱਖੇ ਬੈਠੇ ਰਹੀਏ, ਉਹਦਾ ਕੀ ਪਤਾ, ਦੋ ਤਿੰਨ ਦਿਨ ਨਾ ਘਰੇ ਬੜੇ, ਸਾਨੂੰ ਰੋਟੀ ਨਸੀਬ ਨਹੀਂ ਹੋਣੀ। ਥੋੜ੍ਹਾ ਜਿਹਾ ਨਾ ਢੰਗ ਨਾਲ ਬੋਲਿਆ ਕਰ ਜੱਸੇ, ਤੇਰਾ ਜੀਜਾ ਉਹ। ਨਾ ਢੰਗ ਨਾਲ ਬੋਲਣ ਵਾਲੇ ਕੰਮ ਕਰਦਾ ਉਹ? ਤੇਰੇ ਨਾਲ ਮੱਥਾ ਮਾਰੇ ਦਾ ਕੋਈ ਫਾਇਦਾ ਨਹੀਂ। ਆ ਦੇਖ ਲੈ ਮਾਂ ਕਿਵੇਂ ਬੋਲਦੀ ਹੈਗੀ, ਇਹਨੂੰ ਬੋਲਣ ਦਾ ਜਮੀ ਸੂਰ ਨਹੀਂ, ਇਹ ਤਾਂ ਉਸੇ ਦੀ ਬਣ ਕੇ ਰਹੇਗੀ। ਤੈਨੂੰ ਦੱਸਿਆ ਤੇ ਹੈ ਪੁੱਤ, ਭੂਰਾ ਨਹੀਂ ਬੋਲਣ ਦਿੰਦੀ ਉਹਦੇ ਬਾਰੇ। ਉਹ ਮਾਂ ਤੂੰ ਹੀ ਰੋਟੀ ਬਣਾ ਲੈ ਜਾ ਕੇ, ਇਹ ਕਿਹੜੇ ਪਕਾਊ ਪੂੜੇ। ਕੋਈ ਨਾ ਪੁੱਤ, ਮੈਂ ਬਣਾ ਕੇ ਲਿਆਉਂਦੀ ਹਾਂ। ਫੋਨ ਲਾ ਕੇ ਪੁੱਛ ਹੀ ਲੈਂਦੀ ਹਾਂ। ਇੱਕ ਤਾਂ ਫੋਨ ਕਿਹੜਾ ਚੱਕਦੇ ਨੇਗੇ। ਹੈਲੋ। ਹਾਂ ਬੋਲ। ਕਿੱਥੇ ਹੋ ਤੁਸੀਂ, ਸਾਰੀ ਰਾਤ ਲੰਘ ਗਈ ਨਾ ਹੀ ਦੱਸ ਕੇ ਗਿਓਗੇ। ਜਿੱਥੇ ਮੈਨੂੰ ਹੋਣਾ ਚਾਹੀਦਾ ਸੀ ਮੈਂ ਉੱਥੇ ਹਾਂ। ਜਿੱਥੇ ਹੋਣਾ ਚਾਹੀਦਾ ਕੀ ਮਤਲਬ? ਮੇਰੀ ਗੱਲ ਸੁਣੋ, ਸਾਰੀ ਰਾਤ ਹੋ ਗਈ ਮੈਨੂੰ ਫੋਨ ਲਾਉਂਦੇ ਨੂੰ, ਹੈ ਫੋਨ ਤੁਹਾਡਾ ਬੰਦ ਆ ਰਿਹਾਗਾ। ਪਹਿਲਾਂ ਤਾਂ ਮੈਨੂੰ ਇਹ ਦੱਸੋ ਤੁਸੀਂ ਹੈਗੇ ਕਿੱਥੇ ਹੋ ਹੁਣ? ਘਰੇ ਆ ਮੈਂ ਆਪਣੇ, ਹੋਰ ਕਿੱਥੇ? ਘਰੇ? ਪਿੰਡੋਂ ਤੁਸੀਂ? ਹਾਂ। ਕਮਾਲ ਕਰਤੀ ਤੁਸੀਂ, ਪਹਿਲਾਂ ਮੈਨੂੰ ਇਹ ਦੱਸੋ ਉੱਥੇ ਲੈਣ ਕੀ ਗਏ ਹੋਗੇ, ਦੱਸ ਕੇ ਤਾਂ ਜਾਂਦੇ ਘੱਟੋ ਘੱਟ। ਕਿਉਂ, ਘਰ ਆ ਮੇਰਾ ਇਹ, ਮੇਰੀ ਮਰਜ਼ੀ, ਮੈਂ ਆ ਸਕਦਾ। ਅੱਛਾ, ਹੁਣ ਤੁਹਾਡੀ ਮਰਜ਼ੀ ਹੋ ਗਈ ਨਾ, ਪਹਿਲਾਂ ਮੇਰੇ ਨਾਲ ਲੈਣ ਕੀ ਆਏ ਸੀ ਮੂੰਹ ਚੱਕ ਕੇ? ਉਹ ਮੇਰੀ ਸਭ ਤੋਂ ਵੱਡੀ ਗਲਤੀ ਸੀ ਜਿਹੜਾ ਮੈਂ ਤੁਹਾਡੇ ਨਾਲ ਤੁਰਿਆ। ਅੱਛਾ, ਗਲਤੀ ਤੇਰੀ, ਗਲਤੀ ਤਾਂ ਮੇਰੇ ਤੋਂ ਹੋਈ ਆ ਜਿਹੜੀ ਤੇਰੇ ਤੇ ਵਿਸ਼ਵਾਸ ਕਰਕੇ ਆ ਗਈ। ਨਾ ਜੇ ਤਾਂ ਮੈਂ ਤੁਹਾਨੂੰ ਪੈਸੇ ਇੱਥੇ ਕਮਾ ਕਮਾ ਕੇ ਦੇਈ ਜਾਂਦਾ ਫਿਰ ਤਾਂ ਮੈਂ ਚੰਗਾ ਸੀ, ਹੁਣ ਬੁਰਾ ਹੋ ਗਿਆ। ਨਾ ਕੰਮ ਤਾਂ ਉੱਥੇ ਵੀ ਕਰਦਾ ਹੀ ਹੋਏਗਾ ਤੂੰ, ਉੱਥੇ ਕਿਹੜਾ ਵਿਹਲਾ ਬੈਠਾ ਖਾਣਾ। ਉਹ ਠੀਕ ਆ ਯਾਰ, ਬਸ ਮੇਰੇ ਨਾਲ ਫਾਲਤੂ ਬਕਵਾਸ ਨਾ ਕਰ, ਜੇ ਤੇ ਆਉਣਾ ਹੋਇਆ ਆ ਜੀ, ਨਹੀਂ ਆਪਦੀ ਮਰਜ਼ੀ ਕਰ। ਮੇਰੀ ਗੱਲ ਤਾਂ ਸੁਣ ਨਾ, ਮੈਂ ਇਕੱਲੀ ਕਿਵੇਂ ਆਉਂਗੀ, ਤੁਸੀਂ ਲੈਣ ਆ ਜਾਓ ਨਾ ਮੈਨੂੰ।
ਮੈਂ ਨਹੀਂ ਆਉਣਾ ਯਾਰ ਇੱਥੇ, ਤੈਨੂੰ ਕਿਹਾ ਤਾਂ ਹੈਗਾ ਜੇ ਤੂੰ ਆਉਣਾ ਆ ਜਾ, ਨਹੀਂ ਤਾਂ ਆਪਣੀ ਮਰਜ਼ੀ ਕਰ। ਚਲੋ ਠੀਕ ਆ। ਨਹੀਂ ਕਰ ਲਈ ਗੱਲ ਉਹਦੇ ਨਾਲ, ਪੈ ਗਈ ਕਾਲਜ ਚ ਠੰਡ। ਫਿਰ ਕੀ ਹੋ ਗਿਆ ਮਾਂ ਜੇ ਗੱਲ ਕਰ ਲਈ, ਨਾਲੇ ਉਹਦੇ ਤੂੰ ਆਪ ਹੀ ਤਾਂ ਕਿਹਾ ਸੀ ਕਿ ਫੋਨ ਲਾ ਕੇ ਪੁੱਛ ਲਾ। ਨਾ ਕੀ ਕਹਿੰਦਾ ਹੁਣ ਇਹ ਵੀ ਦੱਸ ਦੇ। ਕਹਿਣਾ ਕੀ ਸੀ? ਆਪਦੇ ਪਿੰਡ ਵਗ ਗਿਆ। ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀਗਾ, ਕੰਮ ਕਰਨ ਦਾ ਮਾਰਾ ਉੱਥੇ ਚਲਾ ਗਿਆ। ਕੰਮ ਤਾਂ ਕਰਨਾ ਹੀ ਪਊ ਭਾਈ, ਵਿਹਲੇ ਬੈਠਿਆਂ ਨੂੰ ਨਾ ਜਿੰਨਾ ਮਰਜ਼ੀ ਖਵਾਈ ਜਾਓ ਇਹਨਾਂ ਨੂੰ, ਫਿਰ ਠੀਕ ਸੀ ਨਾ? ਹਰ ਟਾਈਮ ਤਾਂ ਤੁਸੀਂ ਪਿੱਛੇ ਪਏ ਰਹਿੰਦੇ ਸੀ ਉਹਦੇ, ਜਾਊਗਾ ਹੀ ਉਹ ਨਾ? ਹਰ ਟਾਈਮ ਪਿੱਛੇ ਅਸੀਂ ਪੈਂਦੇ ਹਾਂ, ਤੈਨੂੰ ਵੀ ਤਾਂ ਪਤਾ ਹੀ ਆ। ਚੱਲ ਠੀਕ ਆ ਮਾਂ, ਹੁਣ ਮੈਂ ਵੀ ਜਾ ਰਹੀ ਹਾਂ। ਨਾ ਹੁਣ ਤੂੰ ਐਂ ਜਾਏਗੀ ਉੱਥੇ? ਐਂ ਤੇਰੀ ਉੱਥੇ ਕਿਸੇ ਨੇ ਨਹੀਂ ਇੱਜ਼ਤ ਕਰਨੀ। ਉਹਨੂੰ ਕਹਿ ਵੀ ਮੈਨੂੰ ਆਣ ਕੇ ਲੈ ਕੇ ਜਾਵੇ, ਨਾਲੇ ਮੇਰੀ ਮਾਂ ਤੋਂ ਮਾਫ਼ੀ ਮੰਗੇ, ਫਿਰ ਭੇਜੂੰਗੀ। ਉੱਥੇ ਤੈਨੂੰ ਨੌਕਰਾਣੀ ਬਣਾ ਕੇ ਰੱਖਣਗੇ, ਤੇਰੀ ਕਿਸੇ ਨੇ ਇੱਜ਼ਤ ਨਹੀਂ ਕਰਨੀ ਉੱਥੇ, ਫਿਰ ਦੇਖੇਗੀ ਆਲ ਦੁਆਲਾ। ਦੇਖ ਪੁੱਤ, ਮੈਂ ਤੇਰੀ ਭਲਾਈ ਲਈ ਕਹਿ ਰਹੀ ਹਾਂ, ਤੂੰ ਬਾਹਲਾ ਨਾ ਸੋਚ। ਨਾ ਮਾਂ, ਨਾ ਤਾਂ ਉਹ ਮੈਨੂੰ ਇੱਥੇ ਲੈਣ ਆਵੇ ਅਤੇ ਨਾ ਹੀ ਉਹ ਤੇਥੋਂ ਮਾਫ਼ੀ ਮੰਗੇ। ਨਹੀਂ ਮੈਂ ਕਿਹੜਾ ਉਹਨੂੰ ਨੱਕ ਰਗੜ ਨੂੰ ਕਹਿੰਦੀ ਹਾਂ, ਮੈਂ ਤਾਂ ਇਹੀ ਕਹਿੰਦੀ ਹਾਂ ਵੀ ਮੇਰੇ ਤੋਂ ਮਾਫ਼ੀ ਮੰਗ ਲਏ, ਵੀ ਮਾਂ ਮੇਰੇ ਤੋਂ ਗਲਤੀ ਹੋ ਗਈ, ਨਾਲੇ ਤੇਰਾ ਘਰ ਵਸ ਜੂਗਾ। ਚੱਲ ਕੋਈ ਨਹੀਂ ਮਾਂ, ਦੇਖਦੀ ਹਾਂ। ਹਾਂ ਕਿਵੇਂ ਹੋ? ਮੈਂ ਠੀਕ ਹਾਂ, ਮੈਨੂੰ ਕੀ ਹੋਇਆ? ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ ਵੀ ਤੁਸੀਂ ਮੈਨੂੰ ਲੈਣ ਆ ਜਾਓ। ਯਾਰ ਮੈਂ ਤੈਨੂੰ ਕਿਹਾ ਸੀ ਨਾ ਮੈਥੇ ਨਹੀਂ ਆ ਜਾਂਦਾ, ਜੇ ਤੂੰ ਆਉਣਾ ਤਾਂ ਆ ਜਾ। ਦੇਖਿਓ ਮੈਂ ਇਕੱਲੀ ਕਿਵੇਂ ਆ ਸਕਦੀ ਹਾਂ, ਮੇਰੀ ਮਜਬੂਰੀ ਆ ਗਈ, ਤੁਸੀਂ ਸਮਝੋ। ਮਾਂ ਨੇ ਐਂ ਕਿਹਾ ਸੀਗਾ ਕਿ ਤੁਸੀਂ ਆ ਜਾਓ ਮੈਨੂੰ ਲੈਣ ਲਈ, ਅਤੇ ਮਾਂ ਤੋਂ ਮਾਫ਼ੀ ਮੰਗ ਲਓ। ਨਾ ਕੌਣ ਮੰਗ ਲਏ ਮਾਫ਼ੀ? ਤੁਹਾਨੂੰ ਕਹਿ ਰਹੀ ਸੀ, ਤੁਸੀਂ ਮੰਗ ਲਓ ਮੰਮੀ ਤੋਂ ਮਾਫ਼ੀ। ਅੱਛਾ ਮੈਂ ਮਾਫ਼ੀ ਮੰਗਾ ਹੈ? ਨਾ ਮੈਂ ਕੀ ਗਲਤੀ ਕੀਤੀ ਆ? ਲੈ ਹਜੇ ਤੁਸੀਂ ਗਲਤੀ ਹੋ ਨਹੀਂ ਕੀਤੀ, ਗਲਤੀ ਸਾਰੀ ਤੁਸੀਂ ਕੀਤੀ ਆ, ਮੈਨੂੰ ਦੱਸ ਕੇ ਗਏ ਹੋ ਜਾਣ ਲੱਗੇ, ਮੈਨੂੰ ਇਕੱਲੇ ਨੂੰ ਛੱਡ ਗਏ ਇੱਥੇ। ਤੈਨੂੰ ਕੋਈ ਗੱਲ ਕਹਾਂ ਯਾਰ, ਗਲਤੀ ਤਾਂ ਆਪਣੀ ਸੀ, ਜਿਹੜਾ ਆਪਾਂ ਤੇਰੀ ਮਾਂ ਮੰਗਣ ਲੱਗ ਕੇ ਨਾ ਆ ਮੇਰੇ ਮਾਂ ਬਾਪ ਨੂੰ ਛੱਡ ਕੇ ਗਏ ਸੀ। ਜੇ ਮਾਫ਼ੀ ਮੰਗਣੀ ਆ ਨਾ ਤਾਂ ਤੇਰੀ ਮਾਂ ਮੇਰੇ ਮਾਂ ਬਾਪ ਤੋਂ ਆ ਕੇ ਮਾਫ਼ੀ ਮੰਗੇ। ਹੱਦ ਹੋ ਗਈ ਤੁਹਾਡੇ ਵਾਲੀ ਹੈ, ਤੁਸੀਂ ਵੀ ਜਿੱਦ ਤੇ ਅੜੀ ਬੈਠੇ ਹੋਗੇ, ਉਧਰੋਂ ਮੰਮੀ ਹੋਰੀ ਜਿੱਦ ਤੇ ਅੜੀ ਬੈਠੇ ਨੇਗੇ, ਮੈਨੂੰ ਤਾਂ ਦੱਸ ਦਿਓ ਮੈਂ ਕੀ ਕਰਾਂ, ਕਿਹੜੇ ਖੂਹ 'ਚ ਡਿੱਗਾ ਮੈਂ? ਉਹ ਮੈਨੂੰ ਨਹੀਂ ਪਤਾ ਯਾਰ, ਤੂੰ ਮੇਰਾ ਦਿਮਾਗ ਨਾ ਖਾ, ਤੂੰ ਜੋ ਮਰਜ਼ੀ ਕਰ। ਮਰਜ਼ੀ ਤਾਂ ਮੇਰੀ ਤੁਹਾਡੇ ਨਾਲ ਹੀ ਆ, ਮੈਂ ਤਾਂ ਘਰ ਵਸਾਉਣਾ ਚਾਹੁੰਦੀ ਹਾਂ ਆਪਣਾ। ਬਸ ਫਿਰ ਠੀਕ ਆ, ਜੇ ਘਰ ਵਸਾਉਣਾ ਚਾਹੁੰਦੀ ਨਾ ਤਾਂ ਆ ਜਾ। ਚਲੋ ਠੀਕ ਆ, ਆ ਜਾਊਂਗੀ ਮੈਂ। ਚੰਗਾ ਕੀ ਕਰਾਂ ਮੈਂ, ਮੈਨੂੰ ਤਾਂ ਕੁਛ ਸਮਝ ਨਹੀਂ ਆ ਰਿਹਾ। ਮੰਮੀ ਕਹਿੰਦੀ ਆ ਉਹ ਮੇਰੇ ਤੋਂ ਇੱਥੇ ਆ ਕੇ ਮਾਫ਼ੀ ਮੰਗੇ, ਉਹ ਕਹਿੰਦਾ ਮੰਮੀ ਮੇਰੇ ਤੋਂ ਮਾਫ਼ੀ ਮੰਗੇ। ਬੇ ਪੁੱਤ ਜੋ ਹੋ ਗਿਆ ਸੋ ਹੋ ਗਿਆ, ਤੂੰ ਜਾ ਕੇ ਬਹੂ ਨੂੰ ਲੈ ਆ, ਨਾਲੇ ਕਿੰਨੇ ਕੁ ਦਿਨ ਉੱਥੇ ਬੈਠੀ ਰਹੂ ਉਹ। ਨਾ ਮਾਂ ਉਹ ਨਹੀਂ ਆਉਂਦੀ ਹੈਗੀ। ਕਿਉਂ ਕਾਹਤੋਂ ਨਹੀਂ ਆਉਂਦੀ? ਮਾਂ ਤੈਨੂੰ ਪਤਾ ਤਾਂ ਹੈਗਾ ਉਹ ਤਾਂ ਆਪਦੀ ਮਾਂ ਵਾਂਗਰ ਲੱਗੀ ਹੋਈ ਹੈ। ਓਏ ਪੁੱਤ ਇਨਸਾਨ ਤੋਂ ਗਲਤੀ ਫਲਤੀ ਹੋਈ ਜਾਂਦੀ ਹੈਗੀ, ਅਸੀਂ ਕੀ ਤੈਨੂੰ ਮਾਫ਼ ਨਹੀਂ ਕੀਤਾ? ਮਾਂ ਉਹਦੀ ਮਾਂ ਤਾਂ ਐਂ ਕਹਿੰਦੀ ਆ ਕਿ ਮੈਂ ਉੱਥੇ ਜਾ ਕੇ ਮਾਫ਼ੀ ਮੰਗਾਂ ਉਹਨਾਂ ਤੋਂ। ਫਿਰ ਕੀ ਹੋ ਗਿਆ ਪੁੱਤ, ਜੇ ਤੂੰ ਮਾਫ਼ੀ ਮੰਗ ਲਏਗਾ ਤੂੰ ਕਿਹੜਾ ਛੋਟਾ ਹੋ ਜਾਏਗਾ? ਦੇਖ ਲਾ ਮਾਂ ਤੁਹਾਡਾ ਕਿੱਡਾ ਬੜਾ ਦਿਲ ਆ, ਅਤੇ ਉਹਨਾਂ ਦਾ ਉਹਨਾਂ ਨੇ ਦੇਖਾ ਤੁਹਾਡੇ ਨਾਲ ਕੀ ਕੀਤੀ ਸੀ, ਸਗੋਂ ਮਾਫ਼ੀ ਤਾਂ ਉਹਨਾਂ ਨੂੰ ਤੁਹਾਡੇ ਤੋਂ ਮੰਗਣੀ ਚਾਹੀਦੀ ਆ ਜਿਹੜੀ ਤੁਹਾਡੀ ਬੇਇੱਜ਼ਤੀ ਕਰਕੇ ਗਿਆ ਸੀ।
ਲੈ ਪੁੱਤ, ਵਕਤ ਵਕਤ ਦੀ ਗੱਲ ਹੁੰਦੀ ਆ, ਜਿਹਨੇ ਵਕਤ ਸੰਭਾਲ ਲਿਆ ਉਹਨੇ ਸਾਰਾ ਜੱਗ ਸੰਭਾਲ ਲਿਆ। ਨਾਲੇ ਪੁੱਤ, ਜੇ ਤੇਰੇ ਨੀਵਾਂ ਹੋਰ ਨਾ ਤੇਰਾ ਘਰ ਵੱਸਦਾ ਤਾਂ ਵਸਾਲਾ, ਉਹਦੇ ਵਰਗੀ ਰੀਸ ਨਹੀਂ ਹੈਗੀ। ਨਾ ਮਾਂ, ਮੈਂ ਤਾਂ ਉਹਨੂੰ ਕਹਿੰਦਾ ਸੀ ਵੀ ਤੂੰ ਆਪੇ ਆ ਜਾ, ਉਹ ਆਪੇ ਆ ਜਾਊਗੀ। ਉਹ ਤੈਨੂੰ ਇੱਕ ਵਾਰ ਕਹਿ ਤੋਂ ਸਮਝ ਨਹੀਂ ਆਉਂਦੀ, ਜਦੋਂ ਤੈਨੂੰ ਅਸੀਂ ਕਹੀ ਜਾਂਦੇ ਹਾਂ ਵੀ ਜਾ ਕੇ ਬਹੂ ਨੂੰ ਲਿਆ। ਬਾਪੂ, ਤੁਹਾਡੇ ਕਹਿਣ ਤਾਂ ਮੈਂ ਵਗ ਜੂੰਗਾ, ਲੈ ਆਊਂਗਾ ਜਾ ਕੇ, ਪਰ ਜਿਹੜੀ ਉਹ ਮੇਰੀ ਸੱਸ ਆ ਨਾ, ਉਹਨੂੰ ਐਂ ਹੋ ਜਾਊਗਾ ਵੀ ਮੈਂ ਜਿੱਤ ਗਈ। ਬਾਪੂ, ਮੈਂ ਤੁਹਾਡੇ ਅੱਗੇ ਹੱਥ ਮੰਨਦਾ, ਥੋੜ੍ਹੇ ਦਿਨ ਰੁਕ ਜਾਓ, ਮੈਂ ਜਾ ਕੇ ਲਿਆਊਂਗਾ, ਤੁਹਾਡੀ ਗੱਲ ਨਹੀਂ ਟਾਲਦਾ। ਓ ਪੁੱਤ, ਅਸੀਂ ਹਾਰ ਜਿੱਤ ਤੋਂ ਕੁਛ ਨਹੀਂ ਲੈਣਾ, ਸਾਨੂੰ ਤਾਂ ਸਾਡੇ ਜਵਾਕ ਚਾਹੀਦੇ ਨੇ। ਕਿਵੇਂ ਤਾਈ ਪੈ ਗਈ? ਹਾਂ ਪੁੱਤ, ਬਿੰਦਕ ਪੈ ਗਈ ਸੀ, ਆ ਜਾ ਬਹਿ ਜਾ। ਬੈਠਾ ਤਾਈ। ਕੀ ਗੱਲ ਤਾਈ, ਕਰੀ ਸੀ ਪ੍ਰਾਹੁਣੇ ਨਾਲ ਗੱਲ? ਹਾਂ ਭਾਈ, ਉਹ ਤਾਂ ਪਿੰਡ ਵਗ ਗਿਆ। ਪਿੰਡ ਵਗ ਗਿਆ, ਕਿਉਂ, ਕੀ ਗੱਲ ਹੋ ਗਈ ਜੀ? ਵੇ ਪੁੱਤ, ਪਤਾ ਤੇ ਹੈਗਾ ਤੈਨੂੰ, ਉਹਨੂੰ ਕੰਮ ਕਰਨਾ ਔਖਾ ਸੀ ਇੱਥੇ। ਮਾਂ, ਐ ਕਿਉਂ ਬੋਲਦੀ ਆ, ਨਾ ਇੱਥੇ ਰਹਿ ਕੇ ਉਹ ਮਜ਼ਦੂਰੀ ਥੋੜੀ ਕਰੂਗਾ। ਕੀ ਗੱਲ ਭੈਣੇ, ਤਾਈ ਨੂੰ ਐ ਕਿਉਂ ਬੋਲਦੀ ਆ? ਫਿਰ ਹੋਰ ਕਿਵੇਂ ਬੋਲਾਂ, ਸਹੀ ਤਾਂ ਕਹਿ ਰਹੀ ਆ ਮੈਂ, ਉਹ ਇੱਥੋਂ ਗਿਆ ਗਾ ਰੁੱਸ ਕੇ, ਉਧਰੋਂ ਉਹ ਨਹੀਂ ਮੰਨਦਾ ਹੈਗਾ, ਉਹ ਨਹੀਂ ਮੈਨੂੰ ਲੈਣ ਆਉਂਦਾ ਹੈਗਾ, ਉਧਰੋਂ ਇਹ ਨਹੀਂ ਭੇਜਦੇ ਹੈਗੇ, ਮੇਰੇ ਤਾਂ ਜੀਣਾ ਹਰਾਮ ਕਰ ਰੱਖਿਆ ਇਹਨਾਂ ਨੇ। ਪੁੱਤ, ਮੈਂ ਤਾਂ ਇਹਦੇ ਭਲੇ ਲਈ ਕਹਿੰਦੀ ਹਾਂ ਵੀ ਮੇਰੇ ਕੋਲ ਇੱਕ ਵਾਰੀ ਆ ਕੇ ਮਾਫ਼ੀ ਮੰਗ ਲੇ, ਮੈਂ ਉਹਦੇ ਨਾਲ ਤੋਰ ਦੂੰਗੀ ਇਹਨੂੰ। ਆਹੋ, ਇੱਧਰੋਂ ਤਾਂ ਮੈਂ ਤੂੰ ਕਹੀ ਜਾਂਦੀ ਹਾਂ ਕਿ ਉਹ ਆ ਕੇ ਮਾਫ਼ੀ ਮੰਗੇ ਤੇਰੇ ਤੋਂ, ਉਧਰੋਂ ਉਹ ਕਹੀ ਜਾਂਦਾ ਵੀ ਤੂੰ ਆ ਕੇ ਮੇਰੇ ਮਾਂ ਬਾਪ ਤੋਂ ਮਾਫ਼ੀ ਮੰਗ। ਮੈਨੂੰ ਤਾਂ ਦੱਸ ਦਿਓ ਮੈਂ ਕਿੱਧਰ ਜਾਵਾਂ, ਮੈਂ ਤਾਂ ਵਿੱਚ ਵਿਚਾਲੇ ਫਸ ਗਈ। ਕੀ ਗੱਲ ਤਾਈ, ਤੂੰ ਆਪਣੀ ਧੀ ਦਾ ਘਰ ਵਸਾਉਣਾ ਨਹੀਂ ਚਾਹੁੰਦੀ? ਵੇ ਪੁੱਤ, ਮੈਂ ਤਾਂ ਵਸਾਉਣਾ ਚਾਹੁੰਦੀ ਹਾਂ ਵੀ ਮੇਰੀ ਧੀ ਵਸੇ ਰਸੇ ਆਪਣੇ ਘਰ। ਫਿਰ ਤਾਈ, ਜੇ ਤਾਂ ਕੋਈ ਗਲਤੀ ਕਰ ਰੱਖੀ ਆ, ਤੂੰ ਗਲਤੀ ਮੰਨ ਲਾ, ਤੂੰ ਤੋਰ ਦੇ ਉਹਨਾਂ ਨਾਲ। ਲੈ ਭਾਈ, ਮੈਂ ਕਾਹਦੀ ਗਲਤੀ ਕਰਤੀ, ਮੈਂ ਕਾਹਦੀ ਮਾਫ਼ੀ ਮੰਗਾਂ ਉਹਨਾਂ ਤੋਂ? ਨਾ ਮਾਂ, ਹੋਰ ਗਲਤੀ ਕਿਹਨੇ ਕਰੀ ਹੈਗੀ? ਤੈਨੂੰ ਮੈਂ ਆਪਦੇ ਕੰਨਾਂ ਨਾਲ ਸੁਣਿਆ ਜਦੋਂ ਭੈਣ ਦੇ ਕੰਨ ਭਰਨ ਲੱਗ ਰਹੀ ਸੀ। ਤਾਈ, ਹਜੇ ਵੀ ਤੁਹਾਡੇ ਕੋਲ ਟਾਈਮ ਆ, ਹੱਥ ਜੋੜ ਕੇ ਤੁਸੀਂ ਕੁੜੀ ਨੂੰ ਉਹਨਾਂ ਦੇ ਘਰੇ ਛੱਡਿਓ। ਉਹ ਬਈ, ਇਹ ਨਹੀਂ ਛੱਡ ਛੁੱਟ ਕੇ ਆਉਂਦੀ, ਨਾਲੇ ਮਾਂ ਨਹੀਂ ਇਹਦਾ ਡੈਣ ਆ ਡੈਣ। ਚੱਲ ਭੈਣੇ, ਤੈਨੂੰ ਮੈਂ ਹੀ ਛੱਡ ਕੇ ਆਉਣਾ, ਆਪੇ ਮਾਫ਼ੀ ਮੰਗ ਲੂ ਉਹਨਾਂ ਤੋਂ। ਉਹ ਬਾਈ ਜੱਸੇ, ਤੇਰੇ ਜਾਣ ਦਾ ਕੋਈ ਫਾਇਦਾ ਨਹੀਂ, ਗਲਤੀ ਤਾਂ ਤਾਈ ਨੇ ਕਰੀ ਆ, ਜੇ ਤਾਈ ਜਾਊਗੀ ਫਿਰ ਕੋਈ ਹੱਲ ਹੋਊਗਾ? ਵੀਰੇ, ਇਹਨੂੰ ਕੀ ਆ, ਇਹਦੇ ਭਾਵੇਂ ਦੀ ਤਾਂ ਮੇਰਾ ਘਰ ਕੱਲ੍ਹ ਉਜੜਦਾ ਅੱਜ ਉਜੜ ਜੇ, ਪਰ ਇਹਦੀ ਹੇਠੀ ਨਹੀਂ ਹੋਣੀ ਚਾਹੀਦੀ। ਪੁੱਤ, ਮੈਨੂੰ ਮਾਫ਼ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਤੇਰੇ ਸਹੁਰੇ ਘਰ ਨਾ ਚੌਧਰ ਚਲਾਉਣੀ ਚਾਹੁੰਦੀ ਸੀ, ਪਰ ਮੈਂ ਤੇਰੇ ਸੱਸ ਸਹੁਰੇ ਤੋਂ ਵੀ ਮਾਫ਼ੀ ਮੰਗ ਲੂੰਗੀ ਹੱਥ ਜੋੜ ਕੇ, ਤੈਨੂੰ ਮੈਂ ਆਪਣੇ ਘਰ ਛੱਡ ਆਊਂਗੀ, ਤੂੰ ਆਪਣੇ ਘਰ ਵੱਸਦੀ ਰੱਸਦੀ ਰਹੀ। ਉਹ ਤਾਂ ਠੀਕ ਆ ਮਾਂ, ਪਰ ਤੈਂ ਇੱਕ ਵਾਰੀ ਵੀ ਤਾਂ ਨਹੀਂ ਸੋਚਿਆ ਕਿ ਤੇਰੇ ਚੌਧਰ ਚਲਾਉਣ ਦੇ ਚੱਕਰ 'ਚ ਮੇਰਾ ਉੱਥੇ ਹੱਸਦਾ ਵੱਸਦਾ ਘਰ ਉੱਜੜ ਗਿਆ। ਚੱਲ ਠੀਕ ਆ ਤਾਈ, ਜਿਹੜਾ ਕੁਛ ਹੋਣਾ ਤੇ ਉਹ ਤਾਂ ਹੋ ਗਿਆ ਹੋਣਾ, ਕੁੜੀ ਆਪਦੇ ਸਹੁਰੇ ਘਰ ਹੀ ਚੰਗੇ ਲੱਗਦੇ ਨੇ, ਪੇਕਿਆ ਘਰ ਨਹੀਂ। ਚੱਲ ਠੀਕ ਆ ਤਾਈ, ਚੰਗਾ ਮੈਂ ਚੱਲਦਾ। ਚੰਗਾ ਬਾਈ ਦੱਸੇ। ਚੰਗਾ ਬਾਈ। ਲੈ ਦੇਖ ਲਓ, ਮੈਨੂੰ ਤਾਂ ਪ੍ਰਵੀਨ ਦੀ ਮਾਂ ਤੋਂ ਹੈਰਾਨ ਆ, ਜਾ ਕੇ ਕੋਈ ਫੋਨ ਨਹੀਂ, ਕੁਛ ਹੋਰ ਨਹੀਂ, ਐਡੀ ਕਿਹੜੀ ਗੱਲ ਸੀਗੀ ਵੀ ਬੰਦਾ ਜਾ ਕੇ ਫੋਨ ਹੀ ਨਾ ਕਰੇ। ਤੁਹਾਡੇ ਲਵੇ ਆਈ ਕੋਈ ਕਾਲ ਉਹਨਾਂ ਦੀ? ਮੇਰੇ ਕੋਲ ਕਿੱਥੇ ਆਉਣਾ ਸੀ, ਮੇਰੇ ਤਾਂ ਵੈਲਿਡਿਟੀ ਮੁੱਕੀ ਪਈ ਆ ਫੋਨ ਦੀ। ਤੁਹਾਡਾ ਤਾਂ ਇਹੀ ਸਿਆਪਾ ਰਹਿੰਦਾ, ਆ ਕੌਣ ਆਇਆ? ਓਏ ਆ ਜਾਓ ਭਾਈ, ਗੇਟ ਖੁੱਲ੍ਹਾ ਹੀ ਹੈ। ਹੈਂ, ਤਾਂ ਪ੍ਰਵੀਨ ਹੋ ਰਹੀ ਨੇ। ਭੈਣ ਜੀ, ਮੈਂ ਹੱਥ ਜੋੜ ਕੇ ਮਾਫ਼ੀ ਮੰਗਦੀ ਆ, ਮੇਰੇ ਤੋਂ ਗਲਤੀ ਹੋ ਗਈ।
ਮੈਂ ਆਪਣੀ ਧੀ ਨੂੰ ਛੱਡਣ ਆਈ ਹਾਂ। ਨਾ ਨਾ ਭੈਣ ਜੀ, ਫਿਰ ਕੀ ਹੋ ਗਿਆ? ਅਸੀਂ ਕਿਹੜਾ ਸਾਨੂੰ ਕੁਛ ਕਿਹਾ ਫਿਰ? ਉਹ ਮਾਂ, ਤੈਨੂੰ ਤਾਂ ਨਹੀਂ ਕੁਛ ਕਿਹਾ, ਪਰ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ। ਇਹ ਪ੍ਰਵੀਨ ਨੂੰ ਕਹਿੰਦੀ ਸੀ ਅੱਗੇ ਮੈਂ ਇਹਨੂੰ ਲੈਣ ਜਾਵਾਂ ਤੇ ਉੱਥੋਂ ਤੋਂ ਮਾਫ਼ੀ ਮੰਗਾਂ। ਦੇ ਪੁੱਤ, ਫਿਰ ਕੀ ਹੋ ਗਿਆ? ਜੇ ਤੇਰੇ ਮਾਫ਼ੀ ਮੰਗਣ ਨਾਲ ਤੇਰਾ ਘਰ ਵੱਸਦਾ ਤਾਂ ਫਿਰ ਮਾਫ਼ੀ ਮੰਗਣ 'ਚ ਕੀ ਹਰਜਾ? ਨਾਲੇ ਇਹ ਵੀ ਤਾਂ ਤੇਰੀ ਮਾਂ। ਉਹ ਮਾਂ, ਮੈਂ ਤੈਨੂੰ ਆਪਣੀ ਮਾਂ ਹੀ ਬਣਾਇਆ ਸੀ, ਪਰ ਇਹਨੂੰ ਵੀ ਤਾਂ ਚਾਹੀਦਾ ਵੀ ਮਾਂ ਵਾਲੇ ਕੰਮ ਕਰੇ। ਉਹ ਮੁੰਡਿਆ, ਤੂੰ ਚੁੱਪ ਕਰ ਜਾ, ਜੇ ਤੇਰਾ ਘਰ ਵੱਸਦਾ ਵਸਾ ਲੈ। ਬਾਪੂ ਜੀ ਸਹੀ ਕਹਿ ਰਹੇ ਨੇ, ਇਹ ਗਲਤੀ ਤਾਂ ਸਾਡੀ ਹੋਈ ਆ, ਇਹ ਸਾਰਾ ਕੁਝ ਨਾ ਮੇਰੀ ਮਾਂ ਕਰਕੇ ਹੋਇਆ। ਉਹ ਚੱਲ ਪੁੱਤ, ਜੋ ਹੋ ਗਿਆ ਸੋ ਹੋ ਗਿਆ। ਐਂ ਕਿਵੇਂ ਹੋ ਗਿਆ ਬਾਪੂ ਜੀ? ਜਦੋਂ ਇਹ ਮੇਰੀ ਮਾਂ ਨੂੰ ਆਪਣੀ ਮਾਂ ਸਮਝਦੇ ਨੇ ਤਾਂ ਮੈਨੂੰ ਵੀ ਤੁਹਾਨੂੰ ਆਪਣੇ ਮਾਂ ਬਾਪ ਸਮਝਣਾ ਚਾਹੀਦਾ ਸੀ। ਮੈਂ ਵੀ ਬਹੁਤ ਵੱਡੀ ਬੇਵਕੂਫ ਹਾਂ। ਚੱਲ ਕੋਈ ਨਾ ਪੁੱਤ, ਉਹ ਕਹਿੰਦੇ ਹੁੰਦੇ ਨੇ ਨਾ ਸਿਆਣੇ, ਮਾੜੀ ਚੱਕ ਤਾਂ ਪੱਥਰਾਂ ਨੂੰ ਪਾੜ ਦਿੰਦੀ ਆ, ਨਾਲੇ ਤੇਰੀ ਇਹਦੇ ਵਿੱਚ ਕੀ ਗਲਤੀ ਆ? ਨਾਲੇ ਭੈਣ ਜੀ, ਆਪਦੇ ਬੱਚਿਆਂ ਨੂੰ ਕਦੇ ਵੀ ਮਾੜੀ ਸਿੱਖਿਆ ਨਹੀਂ ਦੇਣੀ ਚਾਹੀਦੀ। ਭੈਣ ਜੀ ਹੱਥ ਜੋੜ ਕੇ ਮਾਫ਼ੀ ਮੰਗਦੀ ਹਾਂ, ਗਲਤੀ ਹੋ ਗਈ। ਚੱਲ ਕੋਈ ਨਾ ਭੈਣ ਜੀ, ਹੁਣ ਤੁਸੀਂ ਹੱਥ ਨਾ ਜੋੜੋ। ਪੁੱਤ, ਹੁਣ ਤੁਸੀਂ ਪ੍ਰਵੀਨ ਨੂੰ ਇੱਥੇ ਹੀ ਰੱਖੋ, ਤੁਸੀਂ ਆਪਣਾ ਘਰ ਵਸਾਓ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਹੱਥ ਜੋੜ ਕੇ ਮੈਂ ਮਾਫ਼ੀ ਮੰਗਦੀ ਹਾਂ। ਕੋਈ ਨਾ ਮਾਂ, ਤੂੰ ਹੱਥ ਨਾ ਜੋੜ, ਤੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਸਾਡੇ ਲਈ ਇੰਨੀ ਬਹੁਤ ਆ। ਦੇਖ ਲੈ ਮਾਂ, ਤੇਰੀ ਇੱਕ ਨਿੱਕੀ ਜਿਹੀ ਗਲਤੀ ਨੇ ਭੈਣ ਦਾ ਘਰ ਜਾੜ ਦੇਣਾ ਸੀ। ਉਹ ਤਾਂ ਚਲੋ ਚੰਗਾ ਵੇਲਾ ਆਇਆ, ਜਿਹੜਾ ਟਾਈਮ ਨਾਲ ਹੀ ਸਭ ਠੀਕ ਹੋ ਗਿਆ। ਤੈਨੂੰ ਇੱਕ ਗੱਲ ਹੋਰ ਦੱਸਾਂ, ਕਦੇ ਵੀ ਨਾ ਕੁੜੀ ਦੇ ਸਹੁਰੇ ਪਰਿਵਾਰ 'ਚ ਜਾ ਕੇ ਆਪਦੀ ਚੌਧਰ ਨਹੀਂ ਚਲਾਉਣੀ ਚਾਹੀਦੀ, ਕਿਉਂਕਿ ਜਦੋਂ ਕੁੜੀ ਕੁਆਰੀ ਹੁੰਦੀ ਹੈ ਉਹਦੀ ਮਾਂ ਬਾਪ ਦਾ ਉਹਤੇ ਹੁਕਮ ਚੱਲਦਾ, ਅਤੇ ਵਿਆਹ ਤੋਂ ਬਾਅਦ ਤਾਂ ਅਸਲੀ ਮਾਂ ਬਾਪ ਉਹਦੇ ਸੱਸ ਸਹੁਰਾ ਹੀ ਹੁੰਦੇ ਨੇਗੇ। ਮਾਸੜ ਜੀ, ਹੁਣ ਤੁਹਾਡੇ ਘਰ 'ਚ ਵਿਆਹ ਕੇ ਆਈ ਹੈ ਅਤੇ ਤੁਹਾਡੀ ਨੂੰਹ ਨਹੀਂ ਤੁਹਾਡੀ ਧੀ ਹੈ, ਤੁਸੀਂ ਇਹ ਤੋਂ ਜਿਵੇਂ ਮਰਜ਼ੀ ਕੰਮ ਲੈ ਸਕਦੇ ਹੋ, ਹੁਣ ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਇਹਨੂੰ ਕਿਵੇਂ ਰੱਖਣਾ ਹੈਗਾ। ਹਾਂ ਤੂੰ ਸਹੀ ਕਹਿਣਾ ਪੁੱਤ, ਹੁਣ ਅਸੀਂ ਆਪਦੀ ਧੀ ਬਣਾ ਕੇ ਰੱਖਾਂਗੇ। ਬਾਕੀ ਦੋਸਤੋ ਤੁਸੀਂ ਦੱਸੋ ਤੁਹਾਡੀ ਕੀ ਰਾਏ ਆ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।